पिछले दिनी पुलिस जिला बटाला दे सब इंस्पैक्टर अमृतपाल सिंह वल्लों दलित औरतां दी गैर कानूनी पुलिस हिरासत विच मार कुटाई दा मामला अजे ठंडा नहीं होया है कि इस समय पुलिस जिला बटाला दे अधीन पेंदे थाणा किला लाल सिंह वल्लों बिना कोई मामला दर्ज किते गैर कानूनी ढंग नाल व्यक्तियां नूं चोक के थाणे विच बंद करन दा एक होर मामला सामने आया है। जानकारी अनुसार किला लाल सिंह दे अधीन पेंदे पिंड विचवां दी रहन वाली मनजीत कौर दे परिवार दा पिंड दे ही रहन वाले सुखा सिंह नाल पैसियां दे लैण देण संबंधी झगड़ा चल रहा सी, जिस विच मनजीत कौर दे दोषां अनुसार एएसआई इकबाल सिंह दूजी तिर दी मदद कर रहा सी ते उक्त एएसआई दे खिलाफ उन्हां एक दरखास्त एसएसपी बटाला नूं दित्ती सी। मनजीत कौर ने दोष लगाते हुए दसिया कि इस दी रंजिश विच अज सवेरे दे 5 बजे करीब एएसआई इकबाल सिंह ने पुलिस पार्टी नाल उन्हां दे कार रेट करके उसके पति दे लड़के नूं गिरफ्तार करके थाने विच बंद कर दिता अते पैसों की जबरन वसूली लई डराया धमकाया जा रहा है। जद इस मामले विच एसएचओ किला लाल सिंह नाल फोन ते गलबात की गई तां उन्हां इस गल नूं कबूल किया कि पुलिस ने गैर कानूनी तरीके नाल रेट करके गिरफ्तारियां कीतियां हन। लाइट ऑफ नेशन वालों सुखा सिंह ते मनजीत कौर दे एक दूजे ते लगाए किसी भी आरोप की पुष्टि नहीं की जाती, पर इस घटना विच पुलिस जिला बटाला दे बेलगम हुए मुलाजमान की गैर कानूनी गतिविधियां तो यह सोचन नूं मजबूर कर दिता है कि जे कानून की राखी करन वाले ही कानून नूं तोड़न लग पैन तां गरीब बंदे दा तां फिर ही रब ही रखा है। क्राइम ब्यूरो हरप्रीत रंधावा दे नाल क्राइम रिपोर्टर रमेश पहल की खास रिपोर्ट, लाइट ऑफ नेशन बटाला मतलब मैं तू जो भी करना ही कर ला, मैं तेरे को पैसे लैके छूंगा, कुत्तिया चूड़िया कह, नाले मैनू मारियां चंगियां गल्लां कीतियां। इस मामले तुसी कोई दरखास्त दित्ती पुलिस प्रशासन? कोई दरखास्त नहीं दित्ती, अहीं डरदे रहे कि साडे बच्चे जिहड़े ने इह जवान आ ते कोई साडा जट्टा दे नाल पंगा पै गया, इन्हां दीआं जमीनां आ, अहीं गरीब बंदे साडे मगर कोई तुरदा नहीं आ, ते अहीं आखा इह जमीनां वेच लैणगे, अहीं की वेचांगे। इस करके अहीं कोई इहनूं फिर दरखास्त नहीं दित्ती, इहदी फालतू वाले बंदे ने साडे विरुद्ध दरखास्त दे दित्ती, साडे विरुद्ध दरखास्त दित्ती, जिहदे इहनां ने दरखास्त साडे विरुद्ध दे दित्ती भाजी। अहीं मुड़ के साडे कोल पुलिस गई, मैं घरे है नहीं, अपनी बेटी कोल गई हाँ, पुलिस गई, पुलिस जाके कहते तुम्हें दरखास्त दी सुखे ने, मेरी नूह डर गई, प्रेगनेंट थी, उन्होंने टट्टियां उल्टियां लग गई, बहुत ज्यादा बीमार हो गई, तो मतलब डर के पुलिस वालों को उन्हें आख्या कि मतलब मेरी मम्मी इतने है नहीं है, तो उन्हें किसी को फोन नंबर दे दिता, जो फोन नंबर दिता तो उन्हें पुलिस वालों को देता, इन्होंने मैंने फोन किया, जो इन्हें फोन किया मैं भाजी ने बड़े तरीके गल की, मैं भाजी अं भी इतना लैना देना वा, तो इन्हें भी देना साढ़े ना बह के हिसाब किताब करे, जो रखा ये आंदा कि मैं कोई हिसाब किताब नहीं करना, मैं तुम्हें जोर पवाया वा फुटी का, तो मतलब तुम कले जो उत्ते जोर पवाना, तो थोड़े को टोरना पैसे लैने, तो तेरे मुंडिया से केस पवा देना, मैं केड़ी पार्टी का जोर पवा रहे, ये कांग्रेस पार्टी का पवा रहे, है अकाली है जे कांग्रेस पार्टी का साढ़े जोर पवा रहे, अकालिया के नाल अही है, तो अकालिया ने साडा साथ छड्डता वा, तो कांग्रेस के नाल जुड़ गए, सारे जट इकट्ठे हो गए ने, ये कोई जट साढ़े नाल नहीं, सारे साढ़े विरुद्ध हो गए ने, ये जट आंदे साडियां दिहाड़ियां लावो, साडे पठे पावो डंगरां नूं, साडे गुलाम रहो, पर अहीं गुलाम किहदे नहीं, साडे बच्चे कम कार करदे, साडे बच्चे गुलाम नहीं इहनां दे रहिंदे, ते इह सानूं दवाउंदे ते धमकाउंदे ने, ते तुहाडे ते केस पवा दांगे, तुहाडे बच्चिआं नूं आउं करवा दांगे, हुण तक तुसीं दरखास्त कोई नहीं दित्ती, कोई नहीं दित्ती, ओदू बाद अहीं दरखास्त दित्ती एस एस पी दे, केस हो गए, साडी डी सी दे वी दित्ती, लेबर कोर्ट च वी दित्ती, दो एस एस पी दे दित्ती, अक फतेहगढ़ चूड़ियां दरखास्त कढाई, पर साडी दरखास्त दा कोई मुल पाउण नहीं आंदे। ਹੁਣ ਫਿਰ ਆਪਣੇ ਇੱਥੇ ਥਾਣੇ ਕੀ ਕਰਨ ਆਏ ਹੋ? ਹੁਣ ਭਾਜੀ ਅਸੀਂ ਦਰਖਾਸਤਾਂ ਦਿੱਤੀਆਂ ਹੋਈਆਂ ਸੀ, ਤੇ ਇਹਨਾਂ ਸਵੇਰ ਦੇ ਮੰਨੇ ਅੱਗੇ 5 ਵਜੇ ਦੇ ਸਾਡੇ ਬੰਦੇ ਨੇ ਜਹਿਜ ਚੁੱਕ ਕੇ ਲੈ ਆਏ ਨੇ, ਮੇਰੇ ਘਰ ਵਾਲੇ ਨੂੰ ਤੇ ਮੇਰੇ ਮੁੰਡੇ ਨੇ, ਮੇਰੇ ਤੀਜੇ ਮੁੰਡੇ ਨੂੰ ਵੀ ਚੁੱਕਦੇ ਸੀ, ਤੇ ਸਾਨੂੰ ਉੱਤੋਂ ਬੜੇ ਫੋਨ ਆਏ ਨੇ,
ਭਾਜੀ ਮੈਂ ਇਹਨਾਂ ਨੂੰ ਆਂਦੀ ਰਹੀ ਕਿ ਦਰਖਾਸਤ ਮੇਰੇ ਤੇ ਆ ਤੇ ਮੇਰੇ ਨਾਲ ਗੱਲ ਕਰੋ। ਇਹਨਾਂ ਨੇ ਮੇਰੀ ਕੋਈ ਨਹੀਂ ਸੁਣੀ, ਮੇਰੇ ਸੁੱਤਿਆਂ ਬੱਚਿਆਂ ਨੂੰ ਚਾਹ ਨਹੀਂ ਪੀਣ ਦਿੱਤੀ, ਮੈਂ ਚੁੱਕ ਲਿਆਂਦਾ। ਕਿੰਨੇ ਵਜੇ ਲਿਆਂਦਾ? 5 ਵਜੇ ਲਿਆਂਦਾ ਜੀ। ਠੀਕ ਹੈ, ਤੇ ਕੁਝ ਦੱਸਿਆ ਨਹੀਂ ਕਿਸ ਮਾਮਲੇ 'ਚ ਚੁੱਕਿਆ? ਹਾਂ, ਇਸ ਮਾਮਲੇ 'ਚ ਨਹੀਂ ਦੱਸਿਆ ਨਾ ਵੀ ਕਿਹੜੇ ਮਾਮਲੇ 'ਚ ਆਂਦਾ ਕਿਹੜੇ 'ਚ ਨਹੀਂ ਆਂਦਾ। ਇੱਕ ਇਹਨਾਂ ਨੇ ਤੁਹਾਨੂੰ ਥਾਣੇ ਪਹਿਲੇ ਬੁਲਾਇਆ ਨਹੀਂ ਸੀਗਾ? ਇਸ ਤੋਂ ਆਪਣੇ ਅੱਜ ਲਿਆਉਣ ਤੋਂ ਪਹਿਲੇ ਥਾਣੇ ਬੁਲਾਇਆ ਸੀ ਕਿ ਨਹੀਂ? ਹਾਂ ਜੀ, ਪਰਚੇ ਬੁਲਾਇਆ ਸੀ, ਪਹਿਲਾਂ ਵੀ ਬੁਲਾਇਆ ਸੀ। ਮੈਂ ਇਹਨਾਂ ਨੂੰ ਆ ਕੇ ਹਿਸਾਬ ਕਿਤਾਬ ਕਰੋ, ਹਿਸਾਬ ਕਿਤਾਬ ਕੀਤਾ, 15,000 ਰੁਪਇਆ ਮੇਰਾ ਨਿਕਲਿਆ। ਮੈਨੂੰ ਜਿਹੜੀਆਂ ਇੱਥੇ ਦੀਆਂ ਬੀਬੀਆਂ ਸੀ ਉਹ ਵੀ ਧਮਕਾਉਂਦੀਆਂ ਸੀ ਕਿ ਤੈਨੂੰ ਹਵਾਲਾਤ ਦੇ ਵਿੱਚ ਦੇ ਦੇਣਾ ਵਾ। ਜਿਹੜਾ ਇੱਥੇ ਥਾਣੇਦਾਰ ਸੀ ਉਹ ਵੀ ਕਹਿੰਦੇ ਤੈਨੂੰ ਹਵਾਲਾਤ ਦੇ ਵਿੱਚ ਸੁੱਟ ਦੂੰਗਾ। ਕਹਿੰਦਾ ਸੀ ਕਿ ਤੈਨੂੰ ਮੈਂ ਹਵਾਲਾਤ ਵਿੱਚ ਸੁੱਟ ਦੂੰ, ਮੇਰੇ 'ਚ ਇੰਨੀ ਪਾਵਰ ਹੈਗੀ ਆ ਤੇ ਤੂੰ ਪੈਸੇ ਤੇਰੇ ਕੋਲ ਮੈਂ ਜੱਟ ਭਰਾਵਾਂ, ਮੈਂ ਤੇਰੇ ਕੋਲ ਪੈਸੇ ਦਵਾ ਕੇ ਛੱਡੂੰਗਾ। ਕਹਿੰਦਾ ਮੈਂ ਜੱਟ ਭਰਾਵਾਂ, ਮੈਂ ਤੁਹਾਡੀ ਕੋਈ ਨੀ ਗੱਲ ਸੁਣਨ ਵਾਲਾ ਹੈਗਾ। ਹਾਂਜੀ, ਪੁਲਿਸ ਤੋਂ ਕੀ ਮੰਗ ਕਰਦੇ ਹੋ? ਅਸੀਂ ਪੁਲਿਸ ਕੋਲ ਇਹੋ ਮੰਗ ਕਰਨਾ ਵੀ ਅਸੀਂ ਕੋਈ ਚੋਰੀ ਨਹੀਂ ਕੀਤੀ, ਕੋਈ ਡਾਕਾ ਨਹੀਂ ਮਾਰਿਆ, ਕੋਈ ਅਸੀਂ ਮਾੜਾ ਚੰਗਾ ਨਹੀਂ ਕਿਹਾ, ਕਿ ਇਹ ਮੇਰੇ ਬੰਦਿਆਂ ਨੂੰ ਕਿਉਂ ਚੁੱਕ ਲਿਆ ਇਹਨੇ, ਕਿਉਂ ਚੁੱਕ ਕੇ ਲੈ ਗਿਆ, ਕਾਹਦੇ ਜ਼ੁਲਮ 'ਚ ਚੁੱਕ ਕੇ ਲੈ ਕੇ ਆਏ, ਇਹਨਾਂ ਇਨਸਾਫ਼। ਕੀ ਮਾਮਲਾ ਜੀ? ਮਾਮਲਾ ਇਹ ਤਾਂ ਵੀ ਪਿੰਡ ਬਿਜਵਾ ਤੋਂ ਸੰਦੀਪ ਸਿੰਘ ਇੱਕ ਆਦਮੀ ਆ, ਸੰਦੀਪ ਸਿੰਘ ਇੱਕ ਆਦਮੀ ਆ, ਉਹਨੇ ਐਪਲੀਕੇਸ਼ਨ ਇਹਨਾਂ ਦੇ ਖਿਲਾਫ਼ ਦਿੱਤੀ ਕਿ ਮੈਂ ਇਹ ਕੋਲ ਪੈਸੇ ਲੈਣੇ ਆ, ਔਰ ਉਹਨੇ ਪੈਸੇ ਇਹਨਾਂ ਕੋਲ ਤਾਂ ਲੈਣੇ ਨਹੀਂ ਆ। ਇਹ ਬੀਬੀ ਦੇ ਕਹਿਣ ਦੇ ਮੁਤਲਕ ਕਹਿੰਦੀ ਆ ਵੀ ਅਸੀਂ 2017 ਤੋਂ ਲੈ ਕੇ ਹੁਣ ਤੱਕ ਇਹਦਾ ਝੋਨਾ ਵੀ ਲਾਉਂਦੇ ਰਹੇ ਹਾਂ, ਔਰ ਜਿਹੜਾ ਇਹਦੀ ਡੇਅਰੀ ਦੇ ਉੱਤੇ ਜਿਹੜਾ ਆ ਦੁੱਧ ਵੀ ਜਿਹੜਾ ਅਸੀਂ ਜਾਣ ਕੇ ਪਾਉਂਦੇ ਰਹੇ, ਸਾਨੂੰ ਇਹਨੇ ਕੋਈ ਪੈਸਾ ਨਹੀਂ ਦਿੱਤਾ। ਜਦੋਂ ਵੀ ਇਹਦੇ ਕੋਲ ਪੈਸਾ ਮੰਗਦੇ ਰਹੇ ਹਾਂ ਬਹਾਨੇ ਲਾਉਂਦਾ ਰਿਹਾ, ਮੇਰੀ ਘਰਦੀ ਵੀ ਠੀਕ ਹੈ, ਮੇਰਾ ਮੁੰਡਾ ਵੀ ਠੀਕ, ਜਾਂ ਮੇਰਾ ਰਿਸ਼ਤੇਦਾਰ ਵੀ ਠੀਕ ਹੈ। ਹੁਣ ਆ ਕੇ ਜਦੋਂ ਪੈਸੇ ਲੈਣ ਦੀ ਅਸੀਂ ਤਾੜਨਾ ਕੀਤੀ ਤੇ ਸਾਡੇ ਤੇ ਇਹਨੇ ਉਲਟਾ ਪਰਚਾ ਜਿਹੜਾ ਆ ਉਹ ਇੱਦਾਂ ਕਰਵਾ ਦਿੱਤਾ। ਅੱਜ ਸੁਬਹਾ ਸੁਬਹਾ ਪਰਚਾ ਕਰਵਾਇਆ, ਦਰਖਾਸਤ ਦਿੱਤੀ ਹੈ ਜੀ? ਹਾਂਜੀ, ਪਰਚਾ ਕਰਵਾਇਆ, ਦਰਖਾਸਤ ਦਿੱਤੀ ਹੈ? ਨਹੀਂ, ਐਪਲੀਕੇਸ਼ਨ ਦਿੱਤੀ ਹੈ ਜੀ। ਤੇ ਐਪਲੀਕੇਸ਼ਨ ਲਾਈ ਸੁਬਹਾ ਸੁਬਹਾ ਇਕਬਾਲ ਸਿੰਘ ASI ਜਿਹੜਾ, ਉਸਨੇ ਆਪਣੇ ਨਾਲ ਪੁਲਿਸ ਸਾਥੀ ਲਾ ਕੇ 5 ਵਜੇ ਮਧੇਰੇ ਇਹਨਾਂ ਨੂੰ ਘਰੋਂ ਚੁੱਕ ਲਿਆਂਦਾ। ਜਦੋਂ ਕਿ ਇੱਕ ਦਿਨ ਪਹਿਲਾਂ ਉਸ ਫੈਸਲੇ ਦੇ ਵਿੱਚ ਮੈਂ ਵੀ ਆਇਆ ਸੀ ਜੀ, 4 ਵਜੇ ਦਾ ਟਾਈਮ ਸੀ ਉਦੋਂ ਫੈਸਲਾ ਹੋਇਆ। ਦੋਨਾਂ ਪਾਰਟੀਆਂ ਨੂੰ ਕੁਛ ਨਹੀਂ, ਯਾਨੀ ਕਿ ਕੁਛ ਵੀ ਜਿਹੜਾ ਉਹ ਇਹਨਾਂ ਦਾ ਹੱਲ ਨਹੀਂ ਗਿਆ ਨਿਕਲਿਆ। ਜਦੋਂ ਇਕਬਾਲ ਸਿੰਘ ਵਾਰ ਵਾਰ ਇਹਨਾਂ ਨੂੰ ਕਹਿੰਦਾ ਵੀ ਤੁਸੀਂ ਸਹੁੰ ਖਾ ਲਓ, ਉਹ ਅਸੀਂ ਮਜ਼ਦੂਰੀ ਕੀਤੀ ਹੈ, ਅਸੀਂ ਯਾਨੀ ਕਿ ਕਾਰੋਬਾਰ ਕੀਤਾ, ਅਸੀਂ ਆਪਣੀ ਮਜ਼ਦੂਰੀ ਦੇ ਪੈਸੇ ਮੰਗਣੇ, ਨਾਲੇ ਅਸੀਂ ਝੂਠੀ ਸਹੁੰ, ਅਸੀਂ ਯਾਨੀ ਕਿ ਸਹੁੰ ਕਿਉਂ ਖਾਈਏ, ਅਸੀਂ ਸਹੁੰ ਕਿਉਂ ਖਾਈਏ? ਇਹ ਪੁਲਿਸ ਦੀ ਗੁੰਡਾਗਰਦੀ ਹੈ, ਗਰੀਬ ਲੋਕਾਂ ਦੇ ਉੱਤੇ ਡੰਡਾ ਵੱਧਦਾ ਪਿਆ। ਅੰਮ੍ਰਿਤਪਾਲ ਸਿੰਘ ASI ਜਿਹੜਾ ਬਟਾਲੇ ਦੇ ਵਿੱਚ ਜਿਹਨੇ ਯਾਨੀ ਕਿ 2 ਮਾਵਾਂ ਧੀਆਂ ਨੂੰ ਲਿਆ ਕੇ ਕੁੱਟ ਕੁੱਟ ਕੇ ਪੇਟ ਮੋਹਿਆ ਕਰ ਦਿੱਤਾ, ਔਰ ਉਹਨਾਂ ਦਾ ਉਹਨਾਂ ਵੱਲੋਂ ASI ਐਕਟ ਜਿਹੜਾ ਉਹਨਾਂ 'ਤੇ ਲੱਗਾ, ਗੁੰਡਾਗਰਦੀ ਦਾ ਰਾਜ ਆ ਬੀਬੀ ਲੁਧਿਆਣੇ ਦੇ ਵਿੱਚ, ਔਰ ਜਿਹਦੀ ਇਹਨਾਂ ਗੁੰਡਿਆਂ ਨੇ, ਕਾਂਗਰਸੀ ਗੁੰਡਿਆਂ ਨੇ, ਔਰ ਉਹਦੀ ਜਿਹੜੀ ਆ ਉਹਦੀ ਪੈਲੀ ਖੋਣ ਦੀ ਕੋਸ਼ਿਸ਼ ਕੀਤੀ, ਉਹਨੇ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੂੰ ਜਿੰਦਾ ਛਾੜ ਦਿੱਤਾ, ਲਾਸ਼ ਵੀ ਉਹਨਾਂ ਨੇ ਦਿੱਤੀ। ਔਰ ਇਹਨਾਂ ਗਰੀਬਾਂ ਦੇ ਉੱਤੇ ਧੱਕੇਸ਼ਾਹੀ ਹੋ ਰਹੀ ਹੈ, ਔਰ ਇੱਥੋਂ ਤੱਕ ਵੀ ਮੈਂ ਤੁਹਾਨੂੰ ਕਿੰਨੀਆਂ ਯਾਨੀ ਕਿ ਇਹ ਜਿਹੜੀਆਂ ਮਾਮਲੇ ਇਹ ਸੁਣਾਵਾਂ। ਪਿੰਡ ਜੰਗਲੇ ਦਾ ਇੱਕ ਆਦਮੀ ਮਜਬੀ ਸਿੰਘ ਭਰਾ, ਇਹੋ ਜੂਨ ਦਾ ਮਹੀਨਾ ਸੀ, ਪਿਛਲੇ ਮਹੀਨੇ ਦੀ ਗੱਲ ਆ, ਉੱਥੇ ਮੋਲਕ ਸਿੰਘ SHO ਸੀ, ਉਹਨੇ ਉਹਨੂੰ ਸੱਦਿਆ ਵੀ ਥਾਣੇ ਆ। ਜਦੋਂ ਥਾਣੇ ਅਸੀਂ ਯਾਨੀ ਕਿ ਉਹ ਗਏ ਤੇ ਕਹਿੰਦੇ ਮੁੰਡੇ ਨੂੰ ਨਹੀਂ ਲਿਆਂਦਾ, ਅਸੀਂ ਆ ਕੇ ਮੁੰਡਾ ਵੀ ਆ ਜਾਈਏ, ਤੂੰ ਮਾਮਲਾ ਦੱਸ। ਉਹ ਕਹਿੰਦਾ ਵੀ ਉੱਥੇ ਮੈਂ ਠੱਠੀ ਦੇ ਵਿੱਚ ਫੇਰਾ ਮਾਰਿਆ, ਉੱਥੇ ਮੈਨੂੰ ਪਤਾ ਲੱਗਿਆ ਇਸ ਮੁੰਡੇ ਦਾ ਜਿਹੜਾ ਆ ਰਿਕਾਰਡ ਮਾੜਾ, ਅਤੇ 1 ਸਾਲ ਪਹਿਲਾਂ ਉੱਥੇ ਬੰਦਾ ਮਰਿਆ, ਇਹ ਉਹਦਾ ਹੱਥ ਹੈ। ਮੈਂ ਇੱਕ ਸਾਲ ਤੈਨੂੰ ਯਾਦ ਨਾ ਆਈ, ਮੈਂ ਪਹਿਲੇ ਨੰਬਰ ਤੋਂ ਠੱਠੀ ਦਾ ਮਤਲਬ ਕੀ ਹੁੰਦਾ? ਠੱਠੀ ਦਾ ਮਤਲਬ ਹੈ ਜਿੱਥੇ ਲੋਕ ਬੇਇੱਜ਼ਤ ਰਹਿੰਦੇ ਹੋ, ਜਿਹਨਾਂ ਲੋਕਾਂ ਦੀ ਇੱਜ਼ਤ ਨਾ ਹੋਵੇ। ਮੈਂ ਸਾਰੇ ਆਪਣੇ ਸਮਾਜ ਨੂੰ ਔਰ ਹਰ ਸਮਾਜ ਦੇ ਜਿਹੜਾ ਹਰ ਵਰਗ ਆ, ਕਿਸੇ ਦੇ ਮਹੱਲੇ ਨੂੰ ਕੋਈ ਠੱਠੀ ਨਾ ਆਖੇ। ਜੇ ਕੋਈ ਤੁਹਾਡੇ ਮਹੱਲੇ ਨੂੰ ਠੱਠੀ ਕਹਿੰਦਾ ਤੇ ਉਹਨਾਂ ਦੇ ਮਹੱਲਿਆਂ ਨੂੰ ਤੁਸੀਂ ਵੀ ਠੱਠੀ ਕਹਿਣਾ ਜਿਹੜਾ ਆ ਉਹ ਜਿਹੜਾ ਸ਼ੁਰੂ ਕਰੋ। ਔਰ ਜੋ ਇਹਨਾਂ ਗੁੰਡਾਗਰਦੀ ਦਾ ਰਾਜ ਕੀਤਾ, ਸਾਡੇ ਬਟਾਲੇ ਤੋਂ ਪੱਤਰਕਾਰ ਆਏ, ਉਹਨਾਂ ਨੇ ਜਦੋਂ SHO ਨਾਲ ਗੱਲ ਕੀਤੀ ਔਰ ਇਕਬਾਲ ਸਿੰਘ ASI ਨਾਲ ਗੱਲ ਕੀਤੀ, ਉਹ ਯਾਨੀ ਕਿ ਬਿਆਨ ਦੇਣ ਤੋਂ ਯਾਨੀ ਕਿ ਭੱਜਣ ਲੱਗੇ ਉਹਨਾਂ 'ਚ, ਉਦੋਂ ਮੈਂ ਵੀ ਆ ਗਿਆ। ਹੁਣ ਜਿਹੜਾ ਟਾਈਮ ਆ ਜਿਹੜਾ ਇਹਨਾਂ ਨੂੰ 5 ਤਰੀਕ ਦਾ 3 ਵਜੇ ਦਾ ਜਿਹੜਾ ਹੈਗਾ ਦਿੱਤਾ, ਦੇਖੋ ਹੁਣ ਕੀ ਹੈ। ਔਰ ਵਾਰ ਵਾਰ ਇਹੀ ਕਹਿੰਦੇ ਝੂਠੀ ਸਹੁੰ ਖਾ ਲਓ। ਉਹ ਜਿਹੜਾ ਜ਼ਿਮੀਦਾਰ ਆ, ਜਿਹੜਾ ਆਪਣੇ ਆਪ ਨੂੰ ਕਹਿੰਦਾ ਮੈਂ ਲੈਣ ਲਾ ਰਿਹਾ, ਉਹ ਗਰੀਬਾਂ ਦੇ ਉੱਤੇ ਟੈਕਸ ਘੜਾ ਰਿਹਾ, ਉਹ ਇਹਨਾਂ ਪੁਲਿਸ ਵਾਲਿਆਂ ਗੈਂਗਸਟਰਾਂ ਔਰ ਲੀਡਰਾਂ ਦੀ ਜਿਹੜੀ ਮਿਲੀ ਭੁਗਤ ਆ, ਇਹਨਾਂ ਨੂੰ ਤੋੜਨ ਦੀ ਲੋੜ ਆ। ਔਰ ਜਿੰਨਾ ਚਿਰ ਤੱਕ ਇਹਨਾਂ ਦਾ ਗੈਂਗਸਟਰਾਂ ਦੇ ਨਾਲੋਂ ਔਰ ਇਹਨਾਂ ਲੀਡਰਾਂ ਦੇ ਨਾਲੋਂ
ਇਹਨਾਂ ਦੇ ਨਾਲ ਤੋੜ ਬਸੇਰਾ ਨਹੀਂ ਹੁੰਦਾ, ਕਿਸੇ ਗਰੀਬ ਨੂੰ ਇਨਸਾਫ ਨਹੀਂ ਮਿਲੇਗਾ। ਹੈਲੋ, ਜੈ ਹਿੰਦ ਸਰ। ਹਾਂਜੀ, ਜੈ ਹਿੰਦ ਜੀ। ਸਰ, SHO ਸਾਹਿਬ ਕਿਲਾ ਲਾਲ ਸਿੰਘ ਬੋਲ ਰਹੇ ਜੀ? ਜੀ ਬੋਲ ਰਿਹਾ ਜੀ। ਹਾਂਜੀ ਸਰ, ਮੈਂ ਪੱਤਰਕਾਰ ਬੋਲਣ ਡਿਆ ਹਰਪ੍ਰੀਤ ਸਿੰਘ ਲਾਈਟ ਆਫ ਨੇਸ਼ਨ ਤੋਂ। ਹਾਂਜੀ ਹਾਂਜੀ ਸਰ, ਅੱਜ ਨਾ ਇੱਕ ਮਾਮਲਾ ਤੁਹਾਡੇ ਕੋਲ ਆਇਆ, ਉਹਦੇ ਵਿੱਚ ਮਨਜੀਤ ਕੌਰ ਪਤਨੀ ਜੈਮਸ ਮਸੀਹ ਪਿੰਡ ਵਿੰਜਵਾ, ਉਹਨਾਂ ਨੇ ਇਹ ਐਲੀਗੇਸ਼ਨ ਲਾਏ ਆ ਵੀ ਪੁਲਿਸ ਨੇ ਸਾਨੂੰ ਸਵੇਰੇ ਅਰੈਸਟ ਕਰਕੇ ਲੈ ਆਂਦਾ ਵਾ ਥਾਣੇ ਦੇ ਵਿੱਚ। ਠੀਕ ਆ। ਹਾਂਜੀ, ਉਹ ਕਿਹੜੇ ਸਿਲਸਿਲੇ ਲਿਆਂਦਾ ਸਰ? ਉਹਨਾਂ ਦੇ ਬਾਰੇ ਪੱਖ ਲੈਣਾ ਤੁਹਾਡਾ। ਪੈਸੇ ਦਾ ਲੈਣ ਦੇਣ ਆ ਇਹਨਾਂ ਦਾ। ਅੱਛਾ ਜੀ। ਪਹਿਲੇ ਹੈਲੋ। ਹਰਪ੍ਰੀਤ ਸਿੰਘ ਸਰ, ਇੱਕ ਨਾ ਮਨਜੀਤ ਕੌਰ ਪਤਨੀ ਜੈਮਸ ਮਸੀਹ ਨੇ ਤੁਹਾਡੇ ਪਿੰਡ ਦੀ ਜਿਹੜੀ ਆ ਤੁਹਾਡੇ ਖਿਲਾਫ ਬਾਈਟ ਦਿੱਤੀ ਆ ਵੀ ਅਸੀਂ ਉਹਨਾਂ ਕੋਲ ਪੈਸੇ ਵਗੈਰਾ ਲੈਣੇ ਸੀ, ਤੇ ਉਹ ਤੁਹਾਡੇ ਵੱਲੋਂ ਵੀ ਤੁਸੀਂ ਪੁਲਿਸ ਨਾਲ ਮਿਲ ਕੇ ਤੇ ਉਹਨਾਂ ਦੀ ਹਰਾਸਮੈਂਟ ਕਰਦੇ ਜੇ, ਉਹਦੇ ਸਿਲਸਿਲੇ ਵਿੱਚ ਤੁਹਾਡਾ ਪੱਖ ਲੈਣ ਲਈ ਮੈਂ ਤੁਹਾਨੂੰ ਕਾਲ ਕੀਤੀ ਹੈ। ਤੁਸੀਂ ਇਹ ਬਾਰੇ ਕੀ ਕਹਿਣਾ ਚਾਹੋਗੇ? ਇਹਦੇ ਬਾਰੇ ਇਹ ਆ ਕਿ ਸਰ, ਤੁਸੀਂ ਇੱਕ ਵਾਰ ਪਿੰਡ 'ਚ ਇਨਕੁਆਇਰੀ ਕਰ ਸਕਦੇ ਜੀ। ਨਹੀਂ ਸਰ, ਅਸੀਂ ਤੇ ਤੁਹਾਡਾ ਪੱਖ ਲੈਂਦੇ ਆ ਨਾ, ਅਸੀਂ ਇਨਕੁਆਇਰੀ ਤੇ ਕੰਮ ਕਰਨਾ ਪੁਲਿਸ ਦਾ ਵਾ। ਹਾਂਜੀ, ਮੈਂ ਨਹੀਂ, ਮੈਂ ਮੰਨਿਆ ਪੱਖ ਤੁਸੀਂ ਮੇਰਾ ਲਿਓਗੇ 100 ਵਾਰੀ। ਹਾਂਜੀ, ਬਹੁਤ ਮਿਹਰਬਾਨੀ ਤੁਹਾਡੀ। ਹਾਂਜੀ, ਗੱਲ ਇਵੇਂ ਆ। ਹਾਂਜੀ, ਕਿ ਜੇਕਰ ਕੋਈ ਸੱਚਾਈ ਹੋਣੀ ਚਾਹੀਦੀ ਜੇ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਯਾਰ, ਤੁਸੀਂ ਸਾਨੂੰ ਵੀ ਉੱਥੇ ਪੁੱਛਦੇ ਜਦੋਂ ਤੁਸੀਂ ਉੱਥੇ ਗਏ ਜਾਣੇ, ਸਾਡਾ ਵੀ ਸਾਰੀ ਪਿੰਡ ਗਿਆ ਸੀ ਸਾਡੇ ਵਗਰ। ਨਹੀਂ ਸਰ, ਮੈਂ ਨਹੀਂ ਥਾਣੇ ਤੇ ਗਿਆ, ਮੈਂ ਥਾਣੇ 'ਚ ਨਹੀਂ, ਮੈਂ ਵੀਡੀਓ ਚੀਫ ਆ। ਮੈਂ ਨਹੀਂ ਥਾਣੇ ਤੇ, ਪੱਤਰਕਾਰ ਗਿਆ ਹੋਣਾ ਦੂਜਾ ਮੁੰਡਾ। ਹਾਂਜੀ ਹਾਂ, ਮੈਂ ਨਹੀਂ ਗਿਆ, ਮੈਂ ਹੁਣ ਨਿਊਜ਼ ਲਾਉਣ ਲੱਗਾ ਤੇ ਇਹਦੇ ਵਿੱਚ ਤੁਹਾਡਾ ਪੱਖ ਲੈਣਾ ਸੀ। ਸਰ, ਇਹਨੇ ਮੈਂ ਮੇਰੇ ਕੋਲ ਡੇਰੀ ਸੀਗੀ। ਹਾਂਜੀ ਹਾਂਜੀ, ਮੱਝਾਂ ਬਹੁਤ ਭਾਈ ਬੰਦੀ ਨਾਲ ਇਹਦੇ ਨਾਲ ਕੰਮ ਕੀਤਾ, ਉਹਨੇ ਪੈਸੇ ਮੰਗੇ ਤੇ ਇਹ ਉਲਟ ਬੋਲਣ ਲੱਗ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਜਾਨੀ ਕਿ ਤੁਸੀਂ ਪੈਸੇ ਇਹਨਾਂ ਕੋਲ ਲੈਣੇ, ਇਹਨਾਂ ਨੇ ਨਹੀਂ ਤੁਹਾਡੇ ਕੋਲ ਲੈਣੇ, ਤੁਹਾਡੇ ਕਹਿਣ ਦਾ ਮਤਲਬ ਇਹ? ਹਾਂਜੀ ਹਾਂਜੀ ਹਾਂਜੀ, ਜਦੋਂ ਮਰਜ਼ੀ ਰਜਿਸਟਰ ਰਿਕਾਰਡਿੰਗਾਂ ਹਰ ਚੀਜ਼ ਮੇਰੇ ਕੋਲ ਹੈ ਜੀ ਇਹਨਾਂ ਦੀ। ਅੱਛਾ ਅੱਛਾ ਜੀ, ਮੈਂ ਪ੍ਰੂਫ ਦੇਣਾ ਚਾਹੂੰਗਾ ਉਸ ਗੱਲ ਦਾ। ਠੀਕ ਹੈ ਸਰ, ਰਿਕਾਰਡਿੰਗਾਂ ਮੈਨੂੰ ਵਟਸਐਪ ਕਰ ਸਕਦੇ ਤੇ ਜਿਹੜੀ ਇਹਨਾਂ ਦੀ ਆ, ਜਿੱਥੇ ਇਹ ਮੰਨ ਰਹੇ ਆ ਵੀ ਆਪਾਂ ਪੈਸੇ ਦੇਣੇ ਤੁਹਾਡੇ। ਹਾਂਜੀ, ਜਿੱਥੇ ਇਹ ਮੰਨ ਰਹੇ ਆ ਵੀ ਤੁਹਾਡੇ ਪੈਸੇ ਦੇਣੇ ਆ, ਉਹ ਇਹਨਾਂ ਦੀ ਰਿਕਾਰਡਿੰਗ ਉਹ ਮੈਨੂੰ ਵਟਸਐਪ ਦੇ ਉੱਤੇ ਭੇਜ ਸਕਦੇ ਤੁਸੀਂ? ਹਾਂਜੀ ਹਾਂਜੀ, ਭੇਜ ਸਕਦੇ ਜੀ। ਹਾਂ, ਇਸੇ ਨੰਬਰ ਤੇ ਭੇਜ ਦਿਓ, ਮੈਂ ਨਾਲ ਹੀ ਉਹ ਚਲਾ ਦਾਂਗਾ। ਠੀਕ ਹੈ ਜੀ, ਕਿਉਂਕਿ ਸਾਡਾ ਤੇ ਕੰਮ ਹੈ ਸੱਚਾਈ ਪੇਸ਼ ਕਰਨੀ। ਸੱਚਾਈ ਭਾਜੀ, ਮੈਂ ਨਾ ਵੀ ਇੱਕ ਬੇਨਤੀ ਇੱਕ ਮੇਰੀ ਸੁਣੋ ਤੁਸੀਂ ਭਰਾਵਾਂ ਤੋਂ ਤੇ ਹੁਣ। ਹਾਂਜੀ ਹਾਂਜੀ, ਸੁਖਦੇਵ ਸਿੰਘ ਪੱਤਰਕਾਰ ਜਿਹੜਾ ਉਹ ਵੀ ਆਪਣਾ ਭਰਾ ਜੇ। ਹਾਂਜੀ ਹਾਂਜੀ, ਸੋਨੂ ਸਟੂਡੀਓ ਵੀ ਆਪਣਾ ਭਰਾ ਜੇ ਮੇਰਾ, ਉਹਨਾਂ ਨੂੰ ਪੁੱਛ ਕੇ ਵੇਖ ਲਓ ਮੇਰੇ ਬਾਰੇ ਕੋਈ ਗੱਲ ਛੱਡ ਦਿਓ। ਨਹੀਂ ਸਰ, ਪੁੱਛਣਾ ਕਹਿਣਾ ਜਿਹੜੀ ਇਨਵੈਸਟੀਗੇਸ਼ਨ ਕਰਨੀ ਉਹ ਇਨਵੈਸਟੀਗੇਸ਼ਨ ਏਜੰਸੀ ਦਾ ਕੰਮ ਹੁੰਦਾ ਵਾ ਪੁਲਿਸ ਦਾ। ਹਾਂ, ਉਹ ਸਾਡੇ ਜੁਰੀਡਿਕਸ਼ਨ 'ਚ ਨਹੀਂ ਆਉਂਦਾ ਤੇ ਸਾਡਾ ਕੰਮ ਇਹ ਆ ਕਿ ਭਾਜੀ ਇਹਨਾਂ ਤੋਂ ਜਿੰਨ ਜਦੋਂ ਤੋਂ ਮੇਰੇ ਕੋਲ ਦੁੱਧ ਪਾਉਣ ਲੱਗੇ ਉਦੋਂ ਦਾ ਮੇਰੇ ਕੋਲ ਰਿਕਾਰਡ ਹੈਗਾ। ਅੱਛਾ ਜੀ, ਜਦੋਂ ਤੋਂ ਦੁੱਧ ਪਾਉਣ ਲੱਗੇ ਮੈਨੂੰ ਰਿਕਾਰਡਿੰਗ ਹੈਗਾ,
लेबर लूबर का झोना लगाया झोना मुकरे नी मैं नौ गल मेरा झोना लगा इन्होंने मैंबर पंचायत मने बिलकुल क्लियर है।